Hey everyone, assalamu alaikum. Welcome back to my channel. This is Maha. I hope you guys are doing great. First of all, really sorry guys कि मैं काफ़ी दिनों से मिसिंग थी. यूट्यूब चैनल से, इंस्टाग्राम से आप लोगों के साथ कोई पोस्ट शेयर नहीं कर रही थी, लेकिन इंशाल्लाह मैं आप लोगों के साथ रेगुलरली वीडियो शेयर करूँगी. और आप लोगों को टाइटल से पता चल गया होगा कि आज की वीडियो में मैं क्या करने वाली हूँ. जी हाँ, आज की वीडियो में मैं आप लोगों के साथ जो मेकअप लुक शेयर करूँगी उसका कम्प्लीट वॉइस ओवर मैं करने जा रही हूँ पंजाबी में. तो अगर आप लोग इंटरेस्टेड हैं इस वीडियो को देखने में तो कीप वॉचिंग, लेट्स स्टार्ट द वीडियो. तो सबसे पहले अपने मेकअप नू स्टार्ट करन तो पहले मैं यूज़ करन लगी हाँ सेवन गर्ल द प्राइमर. तो प्राइमर नू मैं डॉट वाइज अपने पूरे फेस ते अप्लाई कर लिता है. तो अप्लाई करन दे बाद मैं इसनू अपनी फिंगर टिप दे नाल अच्छी तरह ब्लेंड कर लवांगी. तो ब्लेंड करन दे बाद ए होवेगा कि जदी असी अपनी फाउंडेशन अप्लाई करांगे तो साढ़े फाउंडेशन की एक बड़ी स्मूथ लुक आएगी, साढ़े फेस के पोर्स नू क्लोज करेगा. आई मेकअप स्टार्ट करन तो पहले मैं अप्लाई करन लगी हाँ मिस रोज़ का कंसीलर. तो दिस इज़ इन शेड आइवरी 6. दूजा गल मैं थानू ये दस देवा कि मन पंजाबी कोई नहीं खास आती नहीं. इन रियल लाइफ मैं पंजाबी यूज़ नहीं की कभी, लेकिन मैं पंजाबी कॉमेडी मूवीज देखिया सी 2-3 दिन पहले. तो उस मूवी को देखने के बाद मन जितनी भी पंजाबी सी समझ आई उस पंजाबी मैं आज यूज़ करांगी इस वीडियो के वॉइस ओवर में. तो इतने मैं कंसीलर अप्लाई किया है. तो कंसीलर अप्लाई करने के बाद मैं उसमें अच्छी तरह से ब्लेंड कर लवांगी विद ब्यूटी ब्लेंडर. हूँ अपने कंसीलर नू सेट करने वास्ते मैं यूज़ कर लगी हाँ मिस रोज़ का कॉम्पैक्ट पाउडर. तो थोड़ी चॉइस है, अगर थोड़े को कॉम्पैक्ट पाउडर नहीं है तुसी एदे बदले लूज पाउडर भी यूज़ कर सकते हो. तो अगर थोड़े को कॉम्पैक्ट पाउडर है तो और अच्छी गल है, तुसी कॉम्पैक्ट पाउडर नाल सैट कर लवो इनू. आई शेडो वास्ते मैं यूज़ करन लगी हाँ बॉलीवुड स्टाइल दी आई शेडो पैलेट. इस विच 64 मैट शेड ने, तो 64 इस दे विच मटैलिक शिमरी शेड ने. तो इस पैलेट विचों मैं लैन लगी हाँ लाइट ब्राउन ते डार्क ब्राउन शेड. सब तो पहले मैं अपने ब्रश ते लवांगी लाइट ब्राउन शेड, तो उस दे नाल मैं अपनी क्रीज नू अच्छी तरह से बिल्ड कर लवांगी. ब्लेंडिंग तुसी बहुत ही स्मूथ करनी है, जितनी स्मूथ ब्लेंडिंग होएगी थोड़ी आई मेकअप लुक उतनी नीट एंड बहुत अच्छी लगेगी. तो सब तो पहले मैं लाइट शेड लिता है, तो उन्होंने मैं अपनी कॉर्नर और क्रीज से अप्लाई करके ब्लेंड कर लवांगी. तो उसके बाद मैं थोड़ा सा डार्क टोन का शेड ब्राउन लवांगी, तो इसनू मैं मजीद बिल्ड करांगी ताकि साड़ी आईज मेकअप च थोड़ी जी डेप्थ आ जाए. असल च गल ये कि मन इंडियन पंजाबी फनी मूवीज़ बहुत पसंद हैं. तो इस हफ्ते मैं तकरीबन 3 तो 4 पंजाबी मूविया देखिया ने. तो उस विच जेड़े जिस तरह कुड़ियाँ गल करनियाँ ना एक दूसरे नाल, तो मैं वो तरीका सीख के तुहाडे नाल आज शेयर कर रही हूँ. हुण मैं उसी पैलेट विचों ये शोकिंग पिंक शेड लगवाऊंगी अपने कॉर्नर अप्लाई करने वास्ते. तो तुसी देख सकते हो इस पैलेट च काफ़ी प्यारे प्यारे पिंक शेड ने, तो मैं शोकिंग पिंक शेड लवांगी. हुण असी इस शोकिंग पिंक शेड नू एक दूजे ब्रश लैके उसी ब्रश नू तुसी इस्तेमाल नहीं करना जिस ब्रश नाल तुसी ब्राउन शेड अप्लाई किया सी. तुसी एक नवा साफ ब्रश लेना है, उदे ते तुसी पिंक शेड अप्लाई करके ते अपने कॉर्नर च अप्लाई करना है. ते कॉर्नर च अप्लाई करन दे बाद असी दोबारा वही ब्राउन ब्रश लवांगे, ते उदे नाल असी इसनू क्रीज लाइन नाल ब्लेंड करके अच्छी तरह से मिक्स कर लवांगे ताकि साड़ी जो शेड है वो आपस मिले हुए नज़र आए. ऐसे ना लगे कि थोड़े जो शेड है वो तुसी बस चुके अपनी अख उत्ते रख दिते ते तुसी बस जान छुड़ाई है. हुण मैं इसी पैलेट विचों ये मटैलिक शेड लै रही हाँ, ये मैं तुहानू हुण स्वैच करके दिखावांगी अपनी फिंगर से. ये शिमरी फॉयल शेड है, तो मैं तुहानू यही सुजैसट करांगी कि जदों भी तुसी कोई फॉयल या मटैलिक शेड क्रीमी टाइप ना कोई भी शेड अप्लाई करो ग्लिटर वाला चमक वाला, तो उन्होंने तुसी अपने फिंगर नाल ही अप्लाई करो. फिंगर नाल अप्लाई करन दे बाद इसकी पिगमेंटेशन बहुत अच्छी आती है.
ਹੁਣ ਮੈਂ ਇਸਦੇ ਉੱਤੇ ਅਪਲਾਈ ਕਰਨ ਲੱਗੀ ਹਾਂ ਗਲਿਟਰ, ਅਤੇ ਗਲਿਟਰ ਮੈਂ ਯੂਜ਼ ਕਰਨ ਲੱਗੀ ਹਾਂ ਸਲੇ ਵਿਦ ਆਰਜ਼ੂ ਦਾ, ਅਤੇ ਇਹ ਪ੍ਰੈਸਡ ਗਲਿਟਰ ਹੈ। ਇਹਨੂੰ ਅਪਲਾਈ ਕਰਨ ਵਾਸਤੇ ਤੁਹਾਨੂੰ ਕਿਸੇ ਵੀ ਗਲੂ ਦੀ ਜ਼ਰੂਰਤ ਨਹੀਂ ਪੜੇਗੀ। ਹੁਣ ਮੈਂ ਇਸ ਗਲਿਟਰ ਨੂੰ ਆਪਣੀ ਫਿੰਗਰ 'ਚ ਲੈ ਕੇ ਆਪਣੇ ਲਿਡ 'ਤੇ, ਜਿੱਥੇ ਜਿੱਥੇ ਮੈਂ ਫੋਇਲ ਸ਼ੇਡ ਅਪਲਾਈ ਕੀਤਾ ਸੀ ਆਪਣੀ ਹਾਫ ਆਂਖ ਪੇ, ਵਹਾਂ ਪੇ ਮੈਂ ਇਸਕੋ ਅੱਛੀ ਤਰ੍ਹਾਂ ਸੇ ਅਪਲਾਈ ਕਰ ਲੂੰਗੀ। ਅਪਲਾਈ ਕਰਨ ਵਾਸਤੇ ਤੁਹਾਨੂੰ ਕਿਸੇ ਵੀ ਗਲੂ ਦੀ ਜ਼ਰੂਰਤ ਨਹੀਂ ਹੈ। ਇਹ ਪ੍ਰੈਸ ਗਲਿਟਰ ਹੈ ਅਤੇ ਬੜਾ ਹੀ ਮੁਨਾਸਿਬ ਰੇਟ 'ਤੇ ਇਹ ਵੇਚ ਰਹੇ ਹਨ। ਇਹਦੀ ਪ੍ਰਾਈਜ਼ ਹੈ ਓਨਲੀ 250 ਰੁਪੀਸ, ਅਤੇ ਅੱਜ ਕੱਲ੍ਹ ਇਹਨਾਂ ਦੇ ਪੇਜ 'ਤੇ ਸੇਲ ਵੀ ਲੱਗੀ ਹੋਈ ਹੈ, ਤੁਸੀਂ ਜ਼ਰੂਰ ਚੈੱਕ ਕਰਿਓ। ਗਲਿਟਰ ਅਪਲਾਈ ਕਰਨ ਦੇ ਬਾਅਦ ਮੈਂ ਲੈਣ ਲੱਗੀ ਹਾਂ ਐਲੇ ਪ੍ਰੋ ਕੰਸੀਲਰ ਇਨ ਸ਼ੇਡ ਬਿਸਕਿਟ, ਅਤੇ ਇਹਦੇ ਨਾਲ ਮੈਂ ਆਪਣੇ ਮੂੰਹ 'ਤੇ ਜਿਹੜੇ ਮੇਰੇ ਪਿਗਮੈਂਟੇਸ਼ਨ ਹੈ, ਜਿਹੜੇ ਐਕਨੀ ਮਾਰਕਸ ਹੈ, ਉਹਨਾਂ ਨੂੰ ਹਾਈਡ ਕਰਨ ਵਾਸਤੇ ਇਹਨੂੰ ਮੈਂ ਐਜ਼ ਅ ਕਰੈਕਟਰ ਯੂਜ਼ ਕਰਾਂਗੀ, ਅਤੇ ਜਿੱਥੇ ਜਿੱਥੇ ਮੇਰੇ ਮਾਰਕਸ ਹੈ ਉੱਥੇ ਮੈਂ ਇਹਨੂੰ ਅਪਲਾਈ ਕਰ ਰਹੀ ਹਾਂ। ਇਹਨੂੰ ਬਲੈਂਡ ਕਰਨ ਵਾਸਤੇ ਮੈਂ ਇਹ ਬਿਊਟੀ ਬਲੈਂਡਰ ਯੂਜ਼ ਕਰ ਰਹੀ ਹਾਂ, ਬਿਊਟੀਫਾਈ ਬਾਏ ਆਮਨਾ ਦਾ, ਅਤੇ ਤੁਸੀਂ ਚਾਹੋ ਤਾਂ ਕੋਈ ਵੀ ਚੀਜ਼ ਯੂਜ਼ ਕਰ ਸਕਦੇ ਹੋ ਜਿਹੜੀ ਚੀਜ਼ ਤੁਹਾਡੇ ਕੋਲ ਅਵੇਲੇਬਲ ਹੋ। ਬਿਊਟੀ ਬਲੈਂਡਰ ਨਹੀਂ ਹੈ ਤਾਂ ਤੁਸੀਂ ਸਪੰਜ ਨਾਲ ਵੀ ਇਹਨੂੰ ਬਲੈਂਡ ਕਰ ਸਕਦੇ ਹੋ, ਲੇਕਿਨ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਬਿਊਟੀ ਬਲੈਂਡਰ ਦਾ ਦੌਰ ਆ ਗਿਆ, ਅਗਰ ਤੁਸੀਂ ਬਿਊਟੀ ਬਲੈਂਡਰ ਨਹੀਂ ਯੂਜ਼ ਕਰੋਗੇ ਤਾਂ ਸਾਰੇ ਤੁਹਾਨੂੰ ਛੇੜਨਗੇ, ਇਹ ਪੇਂਡੂ ਹੈ, ਇਹਦੇ ਕੋਲ ਬਿਊਟੀ ਬਲੈਂਡਰ ਨਹੀਂ ਹੈ, ਸਪੰਜ ਯੂਜ਼ ਕਰਨੀ ਹੈ। ਅਤੇ ਫਾਊਂਡੇਸ਼ਨ ਵਾਸਤੇ ਮੈਂ ਯੂਜ਼ ਕਰਨ ਲੱਗੀ ਹਾਂ MJ ਮਿਰਾਕੀ ਦਾ ਫਾਊਂਡੇਸ਼ਨ, ਇਹ ਸਿਲਕ ਫਾਊਂਡੇਸ਼ਨ ਹੈ, ਨਵਾਂ ਲਾਂਚ ਕੀਤਾ ਹੈ, ਅਤੇ ਇਹਦਾ ਰਿਵਿਊ ਵੀ ਮੈਂ ਆਪਣੇ ਚੈਨਲ 'ਤੇ ਪਹਿਲੇ ਪੋਸਟ ਕੀਤਾ, ਤੁਸੀਂ ਲੋਕ ਜਾ ਕੇ ਦੇਖ ਸਕਦੇ ਹੋ। ਅਤੇ ਇਹ ਜਿਹੜਾ ਫਾਊਂਡੇਸ਼ਨ ਹੈ ਇਹ ਸਿਲਕ ਫਾਊਂਡੇਸ਼ਨ ਹੈ ਫੁੱਲ ਕਵਰੇਜ, ਅਤੇ ਇਹਦੀ ਮੈਂ ਬਹੁਤ ਕਮ ਅਮਾਊਂਟ ਵਿੱਚ ਡੋਟ ਡੋਟ ਜਿਹੜਾ ਹੈ ਆਪਣੇ ਪੂਰੇ ਫੇਸ 'ਤੇ ਅਪਲਾਈ ਕਰ ਲਵਾਂਗੀ, ਦੈਨ ਉਸਕੇ ਬਾਅਦ ਹਮ ਇਸਕੋ ਬਲੈਂਡ ਕਰਾਂਗੇ। ਮੇਰੇ ਫਾਊਂਡੇਸ਼ਨ ਕੋ ਬਲੈਂਡ ਕਰਨ ਵਾਸਤੇ ਮੈਂ ਯੂਜ਼ ਕਰ ਰਹੀ ਹਾਂ ਇਹ ਬਫਿੰਗ ਫਾਊਂਡੇਸ਼ਨ ਬਫਿੰਗ ਬ੍ਰੱਸ਼, ਅਤੇ ਜੇ ਤੁਹਾਡੇ ਕੋਲ ਫਾਊਂਡੇਸ਼ਨ ਬ੍ਰੱਸ਼ ਨਹੀਂ ਹੈ ਤਾਂ ਤੁਸੀਂ ਬਿਊਟੀ ਬਲੈਂਡਰ ਵੀ ਯੂਜ਼ ਕਰ ਸਕਦੇ ਹੋ ਜਾਂ ਸਪੰਜ ਵੀ ਯੂਜ਼ ਕਰ ਸਕਦੇ ਹੋ। ਅਤੇ ਦੂਜੀ ਗੱਲ ਮੈਂ ਤੁਹਾਨੂੰ ਇਹ ਕਹਿਣੀ ਸੀ ਕਿ ਆਈ ਹੋਪ ਸੋ ਕਿ ਤੁਸੀਂ ਇਹ ਵੀਡੀਓ ਦੇਖਣ ਦੇ ਬਾਅਦ ਮੈਨੂੰ ਅਨਸਬਸਕ੍ਰਾਈਬ ਨਹੀਂ ਕਰੋਗੇ ਮੇਰੇ ਚੈਨਲ ਨੂੰ, ਕਿਉਂਕਿ ਮੈਂ ਜਸਟ ਤੁਹਾਡੇ ਨਾਲ ਇੱਕ ਇੰਟਰਸਟਿੰਗ ਚੀਜ਼ ਸ਼ੇਅਰ ਕਰਨਾ ਚਾਹ ਰਹੀ ਸਾਂ, ਲੇਕਿਨ ਆਈ ਨੋ ਕਿ ਜਿਹੜੀ ਪੰਜਾਬੀ ਮੈਂ ਹੁਣੇ ਰਿਕਾਰਡ ਕਰ ਰਹੀ ਹਾਂ ਇਹਦੇ ਵਿੱਚ ਕਾਫੀ ਲਫ਼ਜ਼ ਇਸ ਤਰ੍ਹਾਂ ਦੇ ਨੇ ਜਿਹੜੇ ਕਾਫੀ ਔਕਵਰਡ ਫੀਲ ਹੋ ਰਹੇ ਨੇ, ਲਾਈਕ ਮੈਨੂੰ ਬੋਲਣ ਦੇ ਵਿੱਚ ਵੀ ਮਸਲਾ ਹੋ ਰਿਹਾ ਅਤੇ ਤੁਹਾਨੂੰ ਸੁਣਨ ਦੇ ਵਿੱਚ ਵੀ ਹੋਵੇਗਾ, ਆਈ ਹੋ ਮੁਝੇ ਲੱਗ ਰਿਹਾ ਹੈ ਕਿ ਆਪ ਲੋਗੋਂ ਕੋ ਵੀ ਕਾਫੀ ਔਕਵਰਡ ਲੱਗੇਗਾ। ਅਤੇ ਅਗਰ ਤੁਹਾਨੂੰ ਇਹ ਵੀਡੀਓ ਦੇਖਣ ਦੇ ਵਿੱਚ ਕੋਈ ਮਸਲਾ ਪੇਸ਼ ਆਵੇ ਤਾਂ ਤੁਸੀਂ ਇਸ ਵੀਡੀਓ ਨੂੰ ਸਕਿੱਪ ਵੀ ਕਰ ਸਕਦੇ ਹੋ, ਅਤੇ ਜਾਂ ਫਿਰ ਤੁਸੀਂ ਮਿਊਟ ਕਰਕੇ ਵੀ ਬੇਕਅਪ ਲੁੱਕ ਦੇਖ ਸਕਦੇ ਹੋ, ਲੇਕਿਨ ਤੁਸੀਂ ਹੇਟ ਨਹੀਂ ਦੇਣੀ ਕਮੈਂਟ ਦੇ ਵਿੱਚ, ਇਹ ਗੱਲ ਆਪਣੇ ਦਿਮਾਗਾਂ ਦੇ ਵਿੱਚ ਬਿਠਾ ਲੈਣਾ ਕੁੜੀਓ ਕਿ ਤੁਸੀਂ ਵੀਡੀਓ ਦੇਖ ਰਹੇ ਹੋ ਨਾ ਪੂਰੀ, ਅਤੇ ਅਗਰ ਤੁਸੀਂ ਇਹ ਵਾਲੀ ਗੱਲ ਮੇਰੀ ਸੁਣ ਰਹੇ ਹੋ ਤਾਂ ਤੁਸੀਂ ਜਿਹੜਾ ਨਾ ਮੈਨੂੰ ਅਪਰੀਸ਼ੀਏਟ ਕਰਨਾ, ਕਿਉਂਕਿ ਮੈਂ 3-4 ਮੂਵੀਆਂ ਦੇਖਣ ਦੇ ਬਾਅਦ ਇਹ ਪੰਜਾਬੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਬੜੀ ਮਿਹਨਤ ਕੀਤੀ ਹੈ ਮੈਂ ਇਹ ਵੀਡੀਓ ਰਿਕਾਰਡ ਕਰਨ ਵਾਸਤੇ। ਗੱਲਾਂ ਗੱਲਾਂ 'ਚ ਮਨ ਤੁਹਾਨੂੰ ਦੱਸਣਾ ਯਾਦ ਹੀ ਨਹੀਂ ਰਿਹਾ ਕਿ ਮੈਂ ਕੰਸੀਲਰ ਅਪਲਾਈ ਕੀਤਾ ਸੀ, ਉਹੀ ਮਿਸ ਰੋਜ਼ ਦਾ ਕੰਸੀਲਰ ਆਈਵਰੀ ਸਿਕ, ਜਿਹਦੇ ਨਾਲ ਮੈਂ ਆਪਣੀ ਅੱਖਾਂ ਨੂੰ ਪ੍ਰਾਈਮ ਕੀਤਾ ਸੀ। ਉਹਨੂੰ ਅਪਲਾਈ ਕਰਨ ਦੇ ਬਾਅਦ ਮੈਂ ਮਿਸ ਰੋਜ਼ ਦੇ ਕੰਪੈਕਟ ਪਾਊਡਰ ਨਾਲ ਉਹਨੂੰ ਅੱਛੀ ਤਰ੍ਹਾਂ ਸੇ ਸੈੱਟ ਕਰ ਲਵਾਂਗੀ, ਅਤੇ ਜਿੱਥੇ ਜਿੱਥੇ ਮਨ ਲੱਗ ਰਿਹਾ ਕਿ ਜ਼ਰੂਰਤ ਹੈ ਤਾਂ ਮੈਂ ਉੱਥੇ ਉੱਥੇ ਪਾਊਡਰ ਲਾ ਕੇ ਆਪਣੇ ਫੇਸ ਨੂੰ ਸੈੱਟ ਕਰਾਂਗੀ। ਲਾਈਨਰ ਵਾਸਤੇ ਮੈਂ ਯੂਜ਼ ਕਰਨ ਲੱਗੀ ਹਾਂ ਕੈਥਲੀਨ ਦਾ ਜੈੱਲ ਲਾਈਨਰ, ਅਤੇ ਬੜਾ ਹੀ ਵਧੀਆ ਜ਼ਬਰਦਸਤ ਜੈੱਲ ਲਾਈਨਰ ਹੈ। ਇਸ ਨੂੰ ਅਪਲਾਈ ਕਰਨ ਵਾਸਤੇ ਤੁਹਾਨੂੰ ਕਿਸੇ ਪਾਣੀ ਦੀ ਜ਼ਰੂਰਤ ਨਹੀਂ ਹੈ, ਤੁਸੀਂ ਸਿੰਪਲ ਬ੍ਰੱਸ਼ ਨਾਲ ਇਹਨੂੰ ਅਪਲਾਈ ਕਰ ਸਕਦੇ ਹੋ, ਲੇਕਿਨ ਅੱਜ ਕੱਲ੍ਹ ਸਰਦੀਆਂ ਅਤੇ ਇਹ ਥੋੜ੍ਹਾ ਜਿਹਾ ਡਰਾਈ ਹੋ ਗਿਆ, ਅਤੇ ਅਗਰ ਤੁਹਾਡੇ ਜੈੱਲ ਲਾਈਨਰ ਡਰਾਈ ਹੋ ਜਾਣੇ ਤਾਂ ਤੁਹਾਨੂੰ ਮੈਂ ਇੱਕ ਟਿਪ ਦੇ ਦੇਣੀ ਆ, ਤੁਸੀਂ ਇਹਨੂੰ ਗਰਮ ਪਾਣੀ ਦੇ ਵਿੱਚ ਥੋੜ੍ਹੀ ਦੇਰ ਡਿਪ ਕਰਕੇ ਰੱਖ ਸਕਦੇ ਹੋ ਅਤੇ ਇਹ ਵਾਪਸ ਆਪਣੀ ਫੋਰਮ 'ਚ ਆ ਜਾਵੇਗਾ। ਅਤੇ ਲਾਈਨਰ ਜੀ ਹੈ ਉਹ ਮੈਂ ਜਸਟ ਆਪਣੇ ਹਾਫ ਲੈਸ਼ ਲਾਈਨ 'ਤੇ ਅਪਲਾਈ ਕਰਾਂਗੀ, ਫੁੱਲ ਅਪਲਾਈ ਨਹੀਂ ਕਰਾਂਗੀ। ਤੁਹਾਨੂੰ ਪਤਾ ਹੈ ਕਿ ਮੇਕਅਪ 'ਚ ਕੋਈ ਰੂਲ ਨਹੀਂ ਹੁੰਦੇ, ਅਤੇ ਜਿਸ ਤਰ੍ਹਾਂ ਤੁਹਾਨੂੰ ਪਸੰਦ ਆਵੇ ਤੁਸੀਂ ਉਸੇ ਤਰ੍ਹਾਂ ਮੇਕਅਪ ਕਰੋ, ਅਤੇ ਅੱਜ ਮੈਂ ਆਪਣੀ ਹਾਫ ਲਾਈਨਰ ਲਾਈਨ 'ਤੇ ਅਪਲਾਈ ਕਰ ਰਹੀ ਹਾਂ ਲਾਈਨਰ ਨੂੰ। ਹੁਣ ਮੈਂ ਆਪਣੀ ਆਈਬ੍ਰੋ ਨੂੰ ਫਿਲ ਕਰਾਂਗੀ, ਅਤੇ ਆਈਬ੍ਰੋ ਨੂੰ ਫਿਲ ਕਰਨ ਵਾਸਤੇ ਮੈਂ ਯੂਜ਼ ਕਰਨ ਲੱਗੀ ਹਾਂ MJ ਮਿਰਾਕੀ ਕੋਸਮੈਟਿਕ ਦਾ ਬਰੋ ਸ਼ੇਡ, ਅਤੇ ਇਹ ਵੀ ਸਰਦੀ ਦੀ ਵਜ੍ਹਾ ਤੋਂ ਕਾਫੀ ਡਰਾਈ ਹੋਇਆ ਪਿਆ ਸੀ, ਅਤੇ ਵੀਡੀਓ ਬਣਾਉਣ ਤੋਂ ਪਹਿਲੇ ਮੈਂ ਇਹਨੂੰ ਵੀ ਗਰਮ ਪਾਣੀ ਦੇ ਵਿੱਚ ਡਿਪ ਕਰਕੇ ਰੱਖਿਆ, ਅਤੇ ਹੁਣ ਇਹ ਥੋੜ੍ਹਾ ਜਿਹਾ ਅਪਲਾਈ ਕਰਨ ਦੇ ਕਾਬਿਲ ਹੋਇਆ ਹੈ।
ਤੇ ਇਸ ਦੇ ਨਾਲ ਮੈਂ ਆਪਣੀ ਆਈਬ੍ਰੋ ਨੂੰ ਫਿਲ ਕਰਦੀ ਜਾਵਾਂਗੀ ਤੇ ਉਹਦੇ ਨਾਲ ਮੈਂ ਸਪੂਲੀ ਬ੍ਰਸ਼ ਨਾਲ ਕੋਮ ਕਰਕੇ ਉਹਨੂੰ ਸੈੱਟ ਕਰ ਲਵਾਂਗੀ। ਜੈਸੇ ਕਿ ਤੁਹਾਨੂੰ ਪਤਾ ਹੈ ਕਿ ਮੇਰੀ ਆਈਬ੍ਰੋਜ਼ ਆਲਰੇਡੀ ਕਾਫੀ ਡਾਰਕ ਹਨ, ਮਨ ਫਿਲਿੰਗ ਦੀ ਇਤਨੀ ਜ਼ਰੂਰਤ ਨਹੀਂ ਹੈ, ਲੇਕਿਨ ਫਿਰ ਵੀ ਫੋਰਮੈਲਿਟੀ ਕੇ ਲਈ ਮੈਂ ਇਹਨੂੰ ਫਿਲ ਕਰਾਂਗੀ। ਆਈਬ੍ਰੋਜ਼ ਫਿਲ ਕਰਨ ਕੇ ਬਾਅਦ ਮੈਂ ਯੂਜ਼ ਕਰਾਂਗੀ ਮਸਕਾਰਾ, ਔਰ ਮਸਕਾਰਾ ਕੋ ਮੈਂ ਆਪਣੀ ਪਲਕੋਂ ਪੇ ਅਪਲਾਈ ਕਰਾਂਗੀ। ਔਰ ਮਸਕਾਰਾ ਕੇ ਲਈ ਮੈਂ ਯੂਜ਼ ਕਰਨ ਲੱਗੀ ਹਾਂ ਗਲੈਮਰਸ ਫੇਸ ਦਾ ਬਿਗ ਆਈ ਵੋਲੀਅਮਾਈਜ਼ਰ ਮਸਕਾਰਾ, ਜੋ ਕਿ ਮੇਰਾ ਬਹੁਤ ਜ਼ਿਆਦਾ ਫੇਵਰੇਟ ਹੈ, ਤੁਹਾਨੂੰ ਲੋਕਾਂ ਨੂੰ ਪਤਾ ਹੈ। ਅਤੇ ਇਸ ਮਸਕਾਰਾ ਨੂੰ ਅਪਲਾਈ ਕਰਨ ਦੇ ਬਾਅਦ ਤੁਹਾਡੀ ਜਿਹੜੇ ਪਲਕਾਂ ਨੇ ਉਹ ਅਸਮਾਨ ਨੂੰ ਛੂਹਣ ਲੱਗ ਜਾਂਦੀਆਂ, ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਇਹ ਤੁਸੀਂ ਤੱਕ ਸਕਦੇ ਹੋ ਕਿ ਜੈਸੇ ਜੈਸੇ ਮੈਂ ਇਸ ਨੂੰ ਅਪਲਾਈ ਕਰਾਂਗੀ ਮੇਰੀ ਪਲਕਾਂ ਹੋਰ ਜ਼ਿਆਦਾ ਅੱਛੀ ਲੱਗੇਗੀ। ਕੰਟੋਰਿੰਗ ਕੇ ਲਈ ਮੈਂ ਯੂਜ਼ ਕਰਨ ਲੱਗੀ ਹਾਂ ਕ੍ਰਿਸਟਾਈਨ ਕੋਸਮੈਟਿਕਸ ਦੀ ਕੰਟੋਰ ਕਿੱਟ ਇਨ 02 ਸ਼ੇਡ। ਇਸ ਨਾਲ ਮੈਂ ਆਪਣੇ ਨੋਜ਼ ਔਰ ਆਪਣੇ ਚੀਕ ਬੋਨ ਕੀ ਕੰਟੋਰਿੰਗ ਕਰਾਂਗੀ। ਅਤੇ ਇਹ ਪੰਜਾਬੀ ਬੋਲਣ ਦੇ ਚੱਕਰਾਂ 'ਚ ਮੇਰਾ ਸਾਹ ਸੁੱਕ ਗਿਆ, ਇਹ ਵੀਡੀਓ ਨਹੀਂ ਮੁੱਕਦੀ ਪਈ। ਤੁਹਾਨੂੰ ਥੋੜ੍ਹਾ ਥੋੜ੍ਹਾ ਫੀਲ ਹੋ ਰਿਹਾ ਹੋਗਾ ਕਿ ਮੈਂ ਕਿੰਨਾ ਦਬਾ ਕੇ ਬੜਾ ਮਜਬੂਰਨ ਲਫ਼ਜ਼ਾਂ ਨੂੰ ਕੱਢ ਰਹੀਆਂ ਆਪਣੇ ਮੂੰਹੋਂ, ਕਿਉਂਕਿ ਜੈਸੇ ਹੀ ਮੈਂ ਕੋਈ ਇੱਕ ਗੱਲ ਰਿਕਾਰਡ ਕਰਨੀ ਆ ਅਤੇ ਅਗਲੀ ਗੱਲ ਦੀ ਪੰਜਾਬੀ ਮਨ ਭੁੱਲ ਜਾਂਦੀ ਹੈ। ਅਤੇ ਮੈਂ ਬੜੀ ਮੁਸ਼ਕਿਲ ਇਹ ਵੀਡੀਓ ਜੋ ਹੈ ਰਿਕਾਰਡ ਕੀਤੀ ਹੈ। ਅਤੇ ਤੁਹਾਨੂੰ ਮੈਂ ਅਗੇਨ ਰਿਕੁਐਸਟ ਕਰਾਂਗੀ ਕਿ ਕਾਇੰਡਲੀ ਤੁਸੀਂ ਇਸ ਵੀਡੀਓ ਨੂੰ ਐਪਰੀਸ਼ੀਏਟ ਕੀਜੀਏਗਾ ਔਰ ਇਸ ਵੀਡੀਓ ਕੋ ਆਪ ਜ਼ਿਆਦਾ ਸੇ ਜ਼ਿਆਦਾ ਸ਼ੇਅਰ ਕੀਜੀਏਗਾ। ਹੁਣ ਮੈਂ ਆਪਣੀ ਨੱਕ ਨੀ ਕੰਟੋਰਿੰਗ ਕਰਨ ਲੱਗੀ ਹਾਂ। ਅਤੇ ਇਹ ਤੁਹਾਡੇ ਵਾਸਤੇ ਇੱਕ ਬੈਸਟ ਟਿਪ ਹੈ ਅੱਜ ਦੀ ਵੀਡੀਓ 'ਚ, ਕਿ ਅਗਰ ਤੁਹਾਨੂੰ ਬ੍ਰਸ਼ ਦੇ ਨਾਲ ਆਪਣੇ ਨੱਕ ਦੀ ਕੰਟੋਰਿੰਗ ਕਰਨ 'ਚ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇਹ ਟ੍ਰਿਕ ਨਾਲ ਆਪਣੀ ਨੱਕ ਦੀ ਕੰਟੋਰਿੰਗ ਕਰ ਸਕਦੇ ਹੋ ਆਪਣੀ ਫਿੰਗਰ ਨਾਲ ਸ਼ੇਡ ਲੈ ਕੇ। ਅਤੇ ਇਸ ਤਰ੍ਹਾਂ ਤੁਸੀਂ ਸਿੱਧੀ ਲਾਈਨ ਖਿੱਚੋਗੇ ਆਪਣੇ ਨੱਕ ਦੇ ਉੱਤੇ ਅਤੇ ਤੁਹਾਡੀ ਪਰਫੈਕਟ ਕੰਟੋਰਿੰਗ ਹੋ ਜਾਵੇਗੀ ਤੁਹਾਡੇ ਫੇਸ ਦੇ ਅਕੋਰਡਿੰਗ। ਬਲੱਸ਼ ਵਾਸਤੇ ਮੈਂ ਯੂਜ਼ ਕਰਨ ਲੱਗੀ ਹਾਂ ਰੋਮੈਂਟਿਕ ਵਰਡ ਦਾ ਇਹ ਪਿੰਕ ਬਲੱਸ਼ਨ। ਅਤੇ ਇਹ ਬਲੱਸ਼ਨ ਮੇਰਾ ਬਹੁਤ ਹੀ ਪਸੰਦੀਦਾ ਬਲੱਸ਼ਨ ਹੋ ਗਿਆ, ਅੱਜ ਕੱਲ੍ਹ ਮੈਂ ਇਹਨੂੰ ਬਹੁਤ ਜ਼ਿਆਦਾ ਯੂਜ਼ ਕਰਨ ਕਰ ਰਹੀ ਹਾਂ, ਕਿਉਂਕਿ ਇਹਦੀ ਪੈਕੇਜਿੰਗ ਮੈਨੂੰ ਬਹੁਤ ਹੀ ਕਿਊਟ ਲੱਗਦੀ ਹੈ। ਬਲੱਸ਼ਨ ਨੂੰ ਮੈਂ ਆਪਣੇ ਨੱਕ 'ਤੇ ਅਤੇ ਆਪਣੀ ਗੱਲਾਂ 'ਤੇ ਅਪਲਾਈ ਕਰ ਲਵਾਂਗੀ ਅਤੇ ਆਪਣੀ ਕੰਟਰੋਲ ਲਾਈਨ ਨਾਲ ਅੱਛੀ ਤਰ੍ਹਾਂ ਬਲੈਂਡ ਕਰ ਲਵਾਂਗੀ। ਹਾਈਲਾਈਟਰ ਵਾਸਤੇ ਮੈਂ ਯੂਜ਼ ਕਰਨ ਲੱਗੀ ਹਾਂ ਕ੍ਰਿਸਟਾਈਨ ਕੋਸਮੈਟਿਕ ਦਾ ਹਾਈਲਾਈਟਰ। ਅਤੇ ਇਹਦਾ ਜਿਹੜਾ ਸ਼ੇਡ ਹੈ ਉਹ ਮੈਂ ਡਿਸਕ੍ਰਿਪਸ਼ਨ ਬੋਕਸ 'ਚ ਮੈਨਸ਼ਨ ਕਰ ਦੇਵਾਂਗੀ, ਕਿਉਂਕਿ ਮੈਨੂੰ ਹੁਣ ਯਾਦ ਨਹੀਂ ਹੈ। ਅਤੇ ਇਹਨੂੰ ਮੈਂ ਆਪਣੀ ਨੱਕ ਦੀ ਬੋਨ 'ਤੇ ਅਤੇ ਆਪਣੇ ਚੀਕ ਬੋਨ 'ਤੇ ਅਪਲਾਈ ਕਰਾਂਗੀ ਔਰ ਥੋੜ੍ਹਾ ਜਿਹਾ ਆਪਣੇ ਅਪਰ ਲਿਪ 'ਤੇ ਅਪਲਾਈ ਕਰਾਂਗੀ, ਉਸਦੇ ਬਾਅਦ ਅਸੀਂ ਲਿਪਸਟਿਕ ਅਪਲਾਈ ਕਰਾਂਗੇ। ਅਤੇ ਹਾਈਲਾਈਟਰ ਜੇ ਹੈ ਉਹ ਮੈਂ ਥੋੜ੍ਹਾ ਨੋਰਮਲ ਰੱਖਾਂਗੀ, ਅਕਸਰ ਗੱਲ ਕਮੈਂਟ ਕਰਦੀਆਂ ਨੇ ਕਿ ਤੁਸੀਂ ਹਾਈਲਾਈਟਰ ਬਹੁਤ ਜ਼ਿਆਦਾ ਲਾਉਂਦੇ ਹੋ। ਅਤੇ ਹਾਈਲਾਈਟਰ ਜੇ ਹੈ ਮੇਰਾ ਫੇਵਰੇਟ ਪ੍ਰੋਡਕਟ ਹੈ, ਇਸ ਵਜ੍ਹਾ ਸੇ ਮੈਂ ਜ਼ਿਆਦਾ ਯੂਜ਼ ਕਰਨੀ ਹਾਂ। ਲਿਪਸਟਿਕ ਵਾਸਤੇ ਮੈਂ ਨੂਡ ਸ਼ੇਡ ਯੂਜ਼ ਕਰ ਰਹੀ ਹਾਂ, ਬਾਕੀ ਤੁਹਾਡੀ ਆਪਣੀ ਮਰਜ਼ੀ। ਅਗਰ ਤੁਹਾਨੂੰ ਨੂਡ ਲਿਪਸਟਿਕਸ ਦਾ ਸ਼ੇਡ ਨਹੀਂ ਪਸੰਦ ਆਤੇ ਤਾਂ ਤੁਸੀਂ ਜਿਹੜਾ ਹੈ ਡਾਰਕ ਲਿਪਸਟਿਕ ਦਾ ਸ਼ੇਡ ਵੀ ਯੂਜ਼ ਕਰ ਸਕਦੇ ਹੋ ਇਸ ਮੇਕਅਪ ਲੁੱਕ ਦੇ ਨਾਲ, ਪਿੰਕ ਲਿਪਸਟਿਕ ਵੀ ਯੂਜ਼ ਕਰ ਸਕਦੇ ਹੋ, ਅਤੇ ਇੱਥੇ ਮੈਂ ਨੂਡ ਕਲਰ ਯੂਜ਼ ਕਰਨ ਲੱਗੀ ਹਾਂ। ਸੋ ਗਾਈਜ਼, ਇਹ ਥੀ ਸਾਡੀ ਅੱਜ ਦੀ ਵੀਡੀਓ। ਆਈ ਹੋਪ ਸੋ ਕਿ ਤੁਸੀਂ ਲੋਕਾਂ ਨੇ ਇਹ ਵੀਡੀਓ ਇੰਜੋਏ ਕੀਤੀ ਹੋਊਗੀ ਅਤੇ ਤੁਸੀਂ ਲੋਕ ਮਨ ਬੇਇੱਜ਼ਤ ਨਹੀਂ ਕਰੋਗੇ ਅਤੇ ਐਪਰੀਸ਼ੀਏਟ ਕਰੋਗੇ ਮੇਰੀ ਇਤਨੀ ਐਫਰਟਸ ਨੂੰ। ਅਤੇ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਇਹਨੂੰ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਸ਼ੇਅਰ ਤਾਂ ਤੁਸੀਂ ਲਾਜ਼ਮੀ ਕਰਨਾ। ਔਰ ਅਗਰ ਤੁਸੀਂ ਨਿਊ ਹੈ ਮੇਰੇ ਚੈਨਲ 'ਤੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੈਂਕ ਯੂ ਸੋ ਮਚ ਫੋਰ ਵਾਚਿੰਗ, ਟੇਕ ਕੇਅਰ ਐਂਡ ਹਾਫ ਪੇਜ।